ਇਸ ਵੀਡੀਓ ਵਿੱਚ ਅਸੀਂ ਬੀਏਡ ਦਾ ਐਂਟਰੈਂਸ ਐਗਜ਼ਾਮ ਜਿਹੜਾ 2024 ਵਿੱਚ ਹੋਣਾ ਉਹਦੀ ਮੈਂਟਲ ਅਬਿਲਟੀ ਦੇ ਕੁਐਸਚਨ ਕਰਾਂਗੇ ਜਿਹੜੇ ਐਗਜ਼ਾਮ ਵਿੱਚ ਪੁੱਛੇ ਜਾਂਦੇ ਨੇ। ਅਸੀਂ 5 ਵੀਡੀਓਜ਼ ਉਹਦੀਆਂ ਪਹਿਲਾਂ ਅਪਲੋਡ ਕਰ ਚੁੱਕੇ ਹਾਂ, ਇਹ 6 ਵੀਡੀਓ ਆ। ਕੁਐਸਚਨ ਹੈਗਾ ਫਸਟ, ਫਾਇੰਡ ਔਡ ਨੰਬਰ। ਅਸੀਂ ਇਹ ਨੰਬਰ ਦਿੱਤੇ ਹੋਏ, ਇਹਨਾਂ ਵਿੱਚ ਔਡ ਲੱਭਣਾ ਕਿਹੜਾ ਵਾ, ਬਾਕੀ ਸਾਰੇ ਸੇਮ ਹੋਣਗੇ। ਔਡ ਹੋਊਗਾ ਇੱਕ ਤਰ੍ਹਾਂ ਦਾ, ਅਲੱਗ ਤਰ੍ਹਾਂ ਦਾ ਹੋਊਗਾ। 4 ਆਂਸਰ ਗਿਵਨ ਦਿੱਤੇ ਹੋਏ ਨੇ, ਏ ਬੀ ਸੀ ਡੀ, ਇਹਨਾਂ ਵਿੱਚੋਂ ਇੱਕ ਚੂਜ਼ ਕਰਨਾ। 3, 6, 7, 2, 5, 3, 8, 8, 1। ਹੁਣ ਅਸੀਂ ਜੇ ਇਹਨਾਂ ਨੂੰ ਐਡ ਕਰਦੇ ਹਾਂ, 3+6, 9, 7+2, 9, 4+5, 9, 8+1, 9। ਪਰ ਜਦੋਂ ਅਸੀਂ 3+8 ਕਰਾਂਗੇ, ਇਹ ਸਾਡੇ ਕੋਲ 11 ਹੋਊ, ਅਤੇ ਸਾਡੇ ਕੋਲ ਔਡ ਕਿਹੜਾ ਨੰਬਰ ਆ, ਆਵਾਗਾ 38 ਆ ਜਿਹੜਾ ਔਡ ਨੰਬਰ ਆ, ਅਤੇ ਆਂਸਰ ਆਊ ਸਾਡੇ ਕੋਲ ਡੀ, 38 ਆਂਸਰ, ਕਿਉਂਕਿ ਇਹਨਾਂ ਦਾ ਟੋਟਲ ਹੈ 11 ਹੁੰਦਾ। ਅਗਲਾ ਕੁਐਸਚਨ, 121, 169, 289, 81, 361। ਆਂਸਰ ਗਿਵਨ ਹੈ ਏ ਬੀ ਸੀ ਡੀ। ਅਤੇ ਸਭ ਤੋਂ ਪਹਿਲਾਂ ਅਸੀਂ ਦੇਖਣਾ ਵੀ ਇਹਦੇ ਵਿੱਚ ਔਡ ਕਿਹੜਾ ਹੋਊਗਾ। ਜਿਹੜਾ 121 ਆ ਅਤੇ 169 ਆ, ਇਹ ਸਾਨੂੰ ਪਤਾ ਵੀ ਇਹ ਜਿਹੜਾ 11 ਦਾ ਸਕੇਅਰ ਆ, ਇਹ ਹੈਗਾ ਸਾਡੇ ਕੋਲ 13 ਦਾ ਸਕੇਅਰ, ਇਹ ਸਾਡੇ ਕੋਲ 17 ਦਾ ਸਕੇਅਰ, ਇਹ ਸਾਡੇ ਕੋਲ ਹੈਗਾ 19 ਦਾ ਸਕੇਅਰ, ਪਰ ਜਿਹੜਾ 81 ਆ ਇਹ ਹੈਗਾ ਸਾਡੇ ਕੋਲ 3 ਦਾ ਕਿਊਬ ਜਾਂ ਫਿਰ 9 ਦਾ ਸਕੇਅਰ, 9 ਦਾ ਸਕੇਅਰ, ਇਹ ਸਾਡੇ ਕੋਲ ਹੈਗਾ 9 ਦਾ ਸਕੇਅਰ। ਪਰ ਜਿਹੜੇ ਸਾਡੇ ਕੋਲ 11, 13, 17 ਅਤੇ 9, 10, ਇਹ ਸਾਡੇ ਕੋਲ ਪ੍ਰਾਈਮ ਨੰਬਰ ਆ। ਜਿਹੜਾ 9 ਆ ਇਹ ਨੋਟ ਪ੍ਰਾਈਮ ਨੰਬਰ, ਕਿਉਂਕਿ 9 ਦਾ ਸਕੇਅਰ 81 ਆ, ਇਹ ਸਾਡੇ ਕੋਲ ਪ੍ਰਾਈਮ ਨੰਬਰ ਨਹੀਂ ਆ, ਬਾਕੀ ਸਾਰੇ ਪ੍ਰਾਈਮ ਨੰਬਰ ਆ। ਹੁਣ ਆਂਸਰ ਸਾਡੇ ਕੋਲ ਹੈਗਾ 81, 81 ਕਿਹੜਾ ਆਂਸਰ ਹੈ, ਏ 81 ਆਂਸਰ। ਅਗਲਾ ਥਰਡ ਕੁਐਸਚਨ, 53, 64, 31, 42, 73। ਇਹਦੇ ਵਿੱਚੋਂ ਅਸੀਂ ਔਡ ਲੱਭਣਾ, ਆਂਸਰ ਗਿਵਨ ਆ ਏ ਬੀ ਸੀ ਡੀ। ਅਤੇ 5, 3, 6, 4 ਦੇਖਣਾ ਵੀ ਇਹਨਾਂ ਦਾ ਕੀ ਰਿਲੇਸ਼ਨ ਆ। 3, 1, 4, 2, 7, 3, ਜਿਹੜਾ 5 ਅਤੇ 3 ਆ, 5-3, 2 ਹੁੰਦਾ, 6-4, 2 ਹੁੰਦਾ, 3-1, 2 ਹੁੰਦਾ, 4-2, 2 ਹੁੰਦਾ, 7-3 ਹੁੰਦਾ, 4, ਇਹ ਸਾਡੇ ਕੋਲ ਔਡ ਆ। ਅਤੇ 73 ਜਿਹੜਾ ਔਡ ਨੰਬਰ ਆ, 73 ਆਂਸਰ ਆ, ਅਤੇ ਇਹ ਹੈਗਾ ਆਂਸਰ ਡੀ। ਅਗਲਾ ਫੋਰਥ ਕੁਐਸਚਨ, ਫੋਰਥ ਕੁਐਸਚਨ ਹੈਗਾ 82, 64, 36, 1, 19, 3, 7 ਜਾਂ 37। ਹੁਣ ਇਹ ਦੇਖਣਾ ਵੀ ਇਹਦੇ ਵਿੱਚ ਸਾਡੇ ਕੋਲ ਔਡ ਕਿਹੜਾ ਹੋਊਗਾ। 8+2, 10, 6+4, 10, 3+6, 9, 1+9, 10, 3+7, 10। ਇਹ ਜਿਹੜੇ ਸਾਡੇ ਕੋਲ ਆ, ਸਾਰਿਆਂ ਦਾ ਟੋਟਲ 10 ਆਉਂਦਾ, ਪਰ 36 ਦਾ ਟੋਟਲ ਆ ਜਿਹੜਾ
ਥਰੀ ਅਤੇ ਸਿਕਸ ਦਾ ਨਾਈਨ ਹੁੰਦਾ। ਇਹ ਸਾਡੇ ਕੋਲ ਔਡ ਨੰਬਰ ਆ ਕਿਉਂਕਿ ਇਹ ਸਾਰੇ ਟੂ ਦੇ ਡਿਵਾਈਡ ਹੁੰਦੇ ਨੇ, ਇਹ ਟੂ ਦੇ ਡਿਵਾਈਡ ਨਹੀਂ ਹੁੰਦਾ। ਇਹ ਡਿਵਾਈਡ ਹੁੰਦੇ ਆ ਟੂ 'ਤੇ, ਆਹ ਵੀ ਟੂ 'ਤੇ ਹੁੰਦਾ, ਆਹ ਵੀ ਟੂ 'ਤੇ ਅਤੇ ਆਹ ਵੀ ਟੂ 'ਤੇ, ਪਰ ਆਹ ਡਿਵਾਈਡ ਨਹੀਂ ਹੁੰਦਾ। ਆਂਸਰ ਹੈਗਾ ਸਾਡੇ ਕੋਲ 36 ਸੀ। ਹੁਣ ਹੈਗਾ ਫਿਫਥ ਕੁਐਸਚਨ। ਫਿਫਥ ਕੁਐਸਚਨ 8, 27, 81, 1, 3, 3, 1, 1, 25। ਹੁਣ ਦੇਖਣਾ ਸੀ ਵੀ ਇਹਦੇ ਵਿੱਚ ਕੀ ਮਤਲਬ ਕਿਹੜੀ ਸੀਰੀ ਆਉਂਦੀ ਹੈ, ਜਾਂ ਕੋਈ ਐਡ ਹੁੰਦਾ, ਜਾਂ ਕੁਛ ਡਿਵਾਈਡ ਹੁੰਦਾ। 8 ਅਤੇ 27 ਇਹ ਹੈਗਾ ਆ ਟੂ, 8 ਆ ਜਿਹੜਾ ਇਹ 2 ਦਾ ਕਿਊਬ ਆ, 27 ਆ ਜਿਹੜਾ ਉਹ 3 ਦਾ ਕਿਊਬ ਆ। ਅੱਗੇ ਹੈਗਾ 81, 81 ਕਿਸੇ ਦਾ ਕਿਊਬ ਨਹੀਂ ਆ। 81 ਜਾਂ ਤਾਂ ਹੈਗਾ 3 ਦਾ ਪਾਵਰ 4 ਜਾਂ ਫਿਰ 9 ਦੀ ਪਾਵਰ ਸਕੇਅਰ। ਜਿਹੜਾ ਆਹ ਵਾਲਾ ਵਾ ਇਹ ਹੈਗਾ 11 ਦਾ ਕਿਊਬ, ਇਹ ਹੈਗਾ 5 ਦਾ ਕਿਊਬ, ਪਰ 81 ਆ ਜਿਹੜਾ ਇਹ ਹੈਗਾ 3 ਦਾ ਪਾਵਰ 4 ਜਾਂ ਫਿਰ 9 ਦਾ ਸਕੇਅਰ, ਜਾਂ ਇਹਨੂੰ 9 ਦਾ ਸਕੇਅਰ ਕਹਿ ਸਕਦੇ ਹਾਂ। ਇਹ ਸਾਡੇ ਕੋਲ ਔਡ ਨੰਬਰ ਆ। ਆਂਸਰ ਹੈਗਾ ਸਾਡੇ ਕੋਲ 81, ਆਂਸਰ ਡੀ। ਇਹ ਸੀਗੇ ਅਸੀਂ ਮੈਂਟਲ ਅਬਿਲਿਟੀ ਦੇ ਕੁਐਸਚਨ ਕੀਤੇ ਆ। ਜਿਹੜਾ ਇਗਜ਼ਾਮ ਐਂਟਰੈਂਸ ਇਗਜ਼ਾਮ ਹੋਣਾ 2024 'ਚ ਬੀਐਡ ਦਾ, ਉਹਦੀ ਤਿਆਰੀ ਲਈ ਇਹ ਕੁਐਸਚਨ ਕਰਨੇ ਬਹੁਤ ਜ਼ਰੂਰੀ ਹੈ, ਵੈਰੀ ਇੰਪੋਰਟੈਂਟ ਕੁਐਸਚਨ ਆ। ਜੇਕਰ ਤੁਹਾਨੂੰ ਸਾਡੇ ਕੁਐਸਚਨ ਸਮਝ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਥੈਂਕ ਯੂ।